ਪਾਉਂਦੀ ਓਕੇ ਵਲਾਹੀ ਹੁਸਨ ਰਾਣੀ ਵਲਾਹੀ ਚੜੀ ਜਵਾਨੀ ਵਲਾਹੀ ਅੱਖ ਤੇ ਲੱਕ ਤੇ ਕੋਕਾ ਜੋ ਨੱਕ ਚ ਕਰੇ ਸ਼ੈਤਾਨੀ ਮਸਲਾ ਲੱਖਾਂ ਦਾ ਸੁਰਮਾ ਅੱਖਾਂ ਦਾ 10 ਚੋਂ 10 ਬਿਲੋ ਹਮਦੁਲਿਲਾ ਨੂਰੇ ਨਜ਼ਰ ਕਰੂ ਕੋਈ ਕਰ ਸਤਾਨੀ ਉੱਚੀ ਲਗਾਣੇ ਹਿਲਾਉਂਦੀ ਹੈ ਰੂਫ ਨਜ਼ਰਾਂ ਫਾਇਰ ਕਰਾਉਂਦੀ ਹੈ ਖੂਬ ਹੁੰਦੇ ਜੋ ਨੇਰੇ ਨੇ ਮੇ ਫੇਰ ਗੇੜੇ ਨੇ ਗੇੜੀਆਂ ਸ਼ਹਿਰ ਚ ਲਾਉਂਦੀ ਹੈ ਕੂਬ ਆਸ਼ਿਕ ਨੇ ਮੁੱਠੀ ਚ ਕਹਿੰਦੀ ਹੈ ਕਾਰ ਦਿਲਾਂ ਦੇ ਗ੍ਰਿਪ ਕਹਿੰਦੀ ਹੈ ਗਾਰ ਫੈਂਡੀ ਦੀ ਡ੍ਰਿਪ ਕਹਿੰਦੀ ਹੈ